हाँ हाँ वो हाँ चढ़ती कला टाइम टीवी। ਚੜ੍ਹਦੀਕਲਾ ਟਾਈਮ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਵਰਲਡ ਪੰਜਾਬੀ ਨਿਊਜ਼ ਦੇ ਵਿੱਚ ਸਵਾਗਤ ਹੈ। ਮੈਂ ਤੁਹਾਡੇ ਨਾਲ ਰਿਦਮ। ਖਬਰਾਂ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਕੁਝ ਖਾਸ ਹੈਡਲਾਈਨਸ ਤੇ। ਬਾਈਡਨ ਪ੍ਰਸ਼ਾਸਨ ਵੱਲੋਂ ਇਮੀਗ੍ਰੇਸ਼ਨ ਸੰਬੰਧੀ ਇੱਕ ਹੋਰ ਅਨੁਕੂਲ ਕਦਮ। H1B ਵੀਜ਼ਾ ਧਾਰਕਾਂ ਨੂੰ ਦਿੱਤੀ ਵੱਡੀ ਰਾਹਤ, ਹਜ਼ਾਰਾਂ ਭਾਰਤੀਆਂ ਨੂੰ ਮਿਲੇਗਾ ਫਾਇਦਾ। ਕੈਨੇਡਾ ਭਰ 'ਚ ਮਨਾਇਆ ਗਿਆ ਰਿਮੈਂਬਰਸ ਡੇ। ਦੇਸ਼ ਲਈ ਜਾਨਾਂ ਕੁਰਬਾਨ ਕਰਨ ਵਾਲੇ ਬਹਾਦਰ ਫੌਜੀਆਂ ਨੂੰ ਦਿੱਤੀ ਗਈ ਸ਼ਰਧਾਂਜਲੀ। ਗੁਆਂਢੀ ਦੇਸ਼ਾਂ ਵਿੱਚ ਕੋਰੋਨਾ ਪੰਜਵੀਂ ਲਹਿਰ ਦਾ ਖਤਰਾ। ਸਿਹਤ ਮਾਹਰਾਂ ਨੇ ਦਿੱਤੀ ਚੇਤਾਵਨੀ, ਪੰਜਵੀਂ ਲਹਿਰ ਪਹਿਲਾਂ ਨਾਲੋਂ ਜ਼ਿਆਦਾ ਖਤਰਨਾਕ, ਲੋਕਾਂ ਨੂੰ ਵਧੇਰੇ ਸੁਚੇਤ ਰਹਿਣ ਦੀ ਲੋੜ। ਕੋਵਿਡ-19 ਮਾਮਲਿਆਂ ਵਿੱਚ ਵਾਧਾ ਹੋਣ ਤੋਂ ਬਾਅਦ ਸੂਬੇ ਵਿੱਚ ਰੀਓਪਨਿੰਗ ਪਲਾਨ, ਰੁਕੀਆਂ ਤਿਆਰੀਆਂ, ਅਗਲੇ ਦਿਨਾਂ ਤੱਕ ਲਾਈ ਗਈ ਹੈ ਰੋਕ। ਗ੍ਰੀਨ ਪਾਰਟੀ ਦੀ ਆਗੂ ਪੌਲ ਨੇ ਪਾਰਟੀ ਨਾਲ ਆਪਣੀ ਮੁੱਢਲੀ ਮੈਂਬਰਸ਼ਿਪ ਤੋਂ ਦਿੱਤਾ ਅਸਤੀਫਾ। ਤੇ ਹੁਣ ਖਬਰਾਂ ਵਿਸਥਾਰ ਨਾਲ। ਬਾਈਡਨ ਪ੍ਰਸ਼ਾਸਨ ਨੇ ਇਮੀਗ੍ਰੇਸ਼ਨ ਸੰਬੰਧੀ ਇੱਕ ਹੋਰ ਅਨੁਕੂਲ ਕਦਮ ਚੁੱਕਿਆ। ਇਸ ਦੇ ਤਹਿਤ 1B ਵੀਜ਼ਾ ਧਾਰਕਾਂ ਦੇ ਜੀਵਨ ਲਈ ਕੰਮ ਕਰਨ ਦੇ ਅਧਿਕਾਰ ਨੂੰ ਮਨਜ਼ੂਰੀ ਦੇਣ ਲਈ ਸਹਿਮਤੀ। ਇਸ ਕਦਮ ਨਾਲ ਹਜ਼ਾਰਾਂ ਅਮਰੀਕੀ ਔਰਤਾਂ ਨੂੰ ਵੀ ਫਾਇਦਾ ਹੋਵੇਗਾ। H1B ਵੀਜ਼ਾ ਧਾਰਕਾਂ ਵਿੱਚ ਵੱਡੀ ਗਿਣਤੀ ਭਾਰਤੀ ਪੇਸ਼ੇਵਰਾਂ ਦੀ ਹੈ। H4 ਵੀਜ਼ਾ ਅਮਰੀਕੀ ਨਾਗਰਿਕਤਾ ਅਤੇ ਇਮੀਗ੍ਰੇਸ਼ਨ ਸੇਵਾਵਾਂ ਦੁਆਰਾ 1B ਵੀਜ਼ਾ ਧਾਰਕਾਂ ਦੇ ਨਜ਼ਦੀਕੀ ਰਿਸ਼ਤੇਦਾਰਾਂ ਅਤੇ ਘੱਟ ਉਮਰ ਦੇ ਬੱਚਿਆਂ ਨੂੰ ਜਾਰੀ ਕੀਤਾ ਜਾਂਦਾ ਹੈ। ਇਹ ਵੀਜ਼ਾ ਆਮ ਤੌਰ ਤੇ ਉਹਨਾਂ ਲੋਕਾਂ ਨੂੰ ਜਾਰੀ ਕੀਤਾ ਜਾਂਦਾ ਹੈ ਜਿਨ੍ਹਾਂ ਨੇ ਪਹਿਲਾਂ ਹੀ ਅਮਰੀਕਾ ਵਿੱਚ ਰੁਜ਼ਗਾਰ ਆਧਾਰਿਤ ਕਾਨੂੰਨੀ ਸਥਾਈ ਨਿਵਾਸੀ ਦਰਜੇ ਦੀ ਪ੍ਰਕਿਰਿਆ ਸ਼ੁਰੂ ਕਰ ਚੁੱਕੇ ਨੇ। H1B ਵੀਜ਼ਾ ਇੱਕ ਗੈਰ ਇਮੀਗ੍ਰੇਸ਼ਨ ਵੀਜ਼ਾ ਹੈ ਜੋ ਅਮਰੀਕੀ ਕੰਪਨੀਆਂ ਨੂੰ ਵਿਦੇਸ਼ੀ ਨੌਕਰੀਆਂ ਦੇਣ ਦੀ ਇਜਾਜ਼ਤ ਦਿੰਦਾ ਹੈ। ਪਾਕਿਸਤਾਨ ਦੇ ਵਿਦੇਸ਼ ਮੰਤਰੀ ਸ਼ਾਹ ਮਹਿਮੂਦ ਕੁਰੈਸ਼ੀ ਨੇ ਵੀਰਵਾਰ ਨੂੰ ਕਿਹਾ ਕਿ ਤਾਲਿਬਾਨ ਦੁਨੀਆ ਨਾਲ ਗੱਲਬਾਤ ਕਰਨ ਵਿੱਚ ਦਿਲਚਸਪੀ ਰੱਖਦਾ ਹੈ ਤਾਂ ਜੋ ਅਫਗਾਨਿਸਤਾਨ ਵਿੱਚ ਉਸ ਦੀ ਸਰਕਾਰ ਨੂੰ ਮਾਨਤਾ ਮਿਲੇ। ਨਾਲ ਹੀ ਉਹਨਾਂ ਨੇ ਕੌਮਾਂਤਰੀ ਭਾਈਚਾਰੇ ਨੂੰ ਚੇਤਾਵਨੀ ਦਿੱਤੀ ਕਿ ਉਹ ਪਿਛਲੀਆਂ ਗਲਤੀਆਂ ਨੂੰ ਨਾ ਦੁਹਰਾਉਣ ਜਦੋਂ ਅਫਗਾਨਿਸਤਾਨ ਨੂੰ ਅਲੱਗ-ਥਲੱਗ ਕਰਨ ਨਾਲ ਕਈ ਸਮੱਸਿਆਵਾਂ ਖੜੀਆਂ ਹੋ ਗਈਆਂ ਸਨ। ਅਫਗਾਨਿਸਤਾਨ ਤੇ ਟ੍ਰੋਇਕਾ ਪਲੱਗ ਬੈਠਕ ਦੇ ਉਦਘਾਟਨ ਸੈਸ਼ਨ ਨੂੰ ਸੰਬੋਧਿਤ ਕਰਦੇ ਹੋਏ ਕੁਰੈਸ਼ੀ ਨੇ ਕੌਮਾਂਤਰੀ ਭਾਈਚਾਰੇ ਨਾਲ ਵਿੱਤੀ ਸੋਮਿਆਂ ਦੀ ਕਮੀ ਕਾਰਨ ਮਨੁੱਖੀ ਵਿਪਤਾ ਤੋਂ ਬਚਣ ਲਈ ਅਫਗਾਨਿਸਤਾਨ ਦੀ ਤੁਰੰਤ ਮਦਦ ਕਰਨ ਦੀ ਬੇਨਤੀ ਕੀਤੀ। ਮੀਟਿੰਗ ਵਿੱਚ ਚੀਨ, ਰੂਸ ਤੇ ਅਮਰੀਕਾ ਦੇ ਪ੍ਰਤੀਨਿਧੀਆਂ ਨੇ ਭਾਗ ਲਿਆ। ਪਾਕਿਸਤਾਨ ਗੁਆਂਢੀ ਦੇਸ਼ ਅਫਗਾਨਿਸਤਾਨ ਦੀ ਸਥਿਤੀ ਤੇ ਚਰਚਾ ਕਰਨ ਲਈ ਇਸਲਾਮਾਬਾਦ ਵਿੱਚ ਇਹਨਾਂ ਦੇਸ਼ਾਂ ਦੇ ਸੀਨੀਅਰ ਡਿਪਲੋਮੈਟਾਂ ਦੀ ਮੇਜ਼ਬਾਨੀ ਕਰ ਰਿਹਾ ਹੈ। ਕੈਨੇਡਾ ਭਰ ਦੇ ਨਾਲ-ਨਾਲ ਕਾਮਨਵੈਲਥ ਦੇਸ਼ਾਂ ਵਿੱਚ ਰਿਮੈਂਬਰਸ ਡੇ ਮਨਾਇਆ ਗਿਆ। ਪਹਿਲੀ ਸੰਸਾਰ ਜੰਗ ਤੋਂ ਲੈ ਕੇ ਹੁਣ ਤੱਕ ਆਪੋ ਆਪਣੇ ਦੇਸ਼ਾਂ ਦੀ ਸਰਹੱਦਾਂ ਦੀ ਰਾਖੀ ਕਰਦਿਆਂ ਤੇ ਫੌਜੀ ਮਿਸ਼ਨਾਂ ਦੌਰਾਨ ਆਪਣੀ ਜਾਨਾਂ ਕੁਰਬਾਨ ਕਰਨ ਵਾਲੇ ਬਹਾਦਰ ਫੌਜੀਆਂ ਦੀ ਯਾਦ ਵਿੱਚ ਇਹ ਦਿਨ ਮਨਾਇਆ ਜਾਂਦਾ ਹੈ। ਇਸ ਰੀਤ ਨੂੰ ਇੰਗਲੈਂਡ ਦੇ ਉਸ ਵੇਲੇ ਦੇ ਸ਼ਾਸਕ ਕਿੰਗ ਜਾਰਜ ਪੰਚਮ ਵੱਲੋਂ ਸ਼ੁਰੂ ਕੀਤਾ ਗਿਆ ਸੀ। ਕਈ ਨੌਨ ਕਾਮਨਵੈਲਥ ਦੇਸ਼ਾਂ ਵਿੱਚ ਇਹ ਦਿਨ ਵਾਰ ਮੈਮੋਰੀਅਲ ਡੇ ਵਜੋਂ ਮਨਾਇਆ ਜਾਂਦਾ ਹੈ। MP ਜਾਰਜ ਚਾਹਲ, ਮਿਨਿਸਟਰ ਜਸਰਾਜ ਸਿੰਘ ਹਲਨ, ਟਰਾਂਸਪੋਰਟ ਮਿਨਿਸਟਰ ਰਾਜਨ ਸਾਨੀ ਤੇ ਕੌਂਸਲਰ ਰਾਜ ਧਾਲੀਵਾਲ ਨੇ ਸ਼ਹਿਰ ਦੇ ਵੱਖ-ਵੱਖ ਪ੍ਰੋਗਰਾਮਾਂ 'ਚ ਸ਼ਾਮਲ ਹੋ ਕੇ ਸ਼ਰਧਾਂਜਲੀ ਭੇਟ ਕੀਤੀ। ਬ੍ਰਿਟਿਸ਼ ਕੋਲੰਬੀਆ ਲਾਇਬ੍ਰੇਰੀ ਟਰਸਟੀਜ਼ ਐਸੋਸੀਏਸ਼ਨ ਵੱਲੋਂ ਸਰੀ ਲਾਇਬ੍ਰੇਰੀਜ਼ ਬੋਰਡ ਆਫ ਟਰਸਟੀਜ਼ ਦੀ ਚੇਅਰਪਰਸਨ ਨੀਲਮ ਸਹੋਤਾ ਨੂੰ ਉਹਨਾਂ ਦੀਆਂ ਵੱਡਮੁੱਲੀਆਂ ਸੇਵਾਵਾਂ ਲਈ ਸ਼ਾਨਦਾਰ ਟਰਸਟੀ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਇਸ ਸਾਲਾਨਾ ਅਵਾਰਡ ਲਈ BC ਲਾਇਬ੍ਰੇਰੀ ਬੋਰਡ ਵਿੱਚ ਸੇਵਾ ਕਰ ਰਹੇ 700 ਤੋਂ ਵੱਧ ਟਰਸਟੀਆਂ ਵਿੱਚੋਂ 3 ਟਰਸਟੀਆਂ ਦੀ ਚੋਣ ਕੀਤੀ ਗਈ ਹੈ ਜਿਨ੍ਹਾਂ ਨੇ ਆਪਣੇ ਪ੍ਰਬੰਧਕੀ ਕਾਰਜਾਂ ਦੁਆਰਾ ਪਬਲਿਕ ਲਾਇਬ੍ਰੇਰੀ ਅਤੇ ਭਾਈਚਾਰੇ ਵਿੱਚ ਵੱਡਾ ਯੋਗਦਾਨ ਪਾਇਆ। ਨੀਲਮ ਸਹੋਤਾ ਸਾਲ 2016 ਤੋਂ ਸਰੀ ਲਾਇਬ੍ਰੇਰੀਜ਼ ਬੋਰਡ ਵਿੱਚ ਸੇਵਾ ਨਿਭਾ ਰਹੀ ਹੈ। ਉਸਨੇ ਫੰਡ ਵਿਕਾਸ ਅਤੇ ਵਿੱਤ ਕਮੇਟੀ ਪ੍ਰੋਗਰਾਮ ਅਤੇ ਸੇਵਾਵਾਂ ਕਮੇਟੀ ਅਤੇ 2020 ਤੋਂ ਬੋਰਡ ਚੇਅਰਪਰਸਨ ਦੇ ਤੌਰ ਤੇ ਕਮੇਟੀ ਦੇ ਕੰਮ ਵਿੱਚ ਬਹੁਮੁੱਲਾ ਯੋਗਦਾਨ ਪਾਇਆ। ਉਹ ਡਾਈਵਰਸਿਟੀ ਕਮਿਊਨਿਟੀ ਰਿਸੋਰਸਿਸ ਸੁਸਾਇਟੀ ਦੀ CEO ਦੀਆਂ ਜ਼ਿੰਮੇਵਾਰੀਆਂ ਨਿਭਾਉਣ ਦੇ ਨਾਲ-ਨਾਲ ਸਰੀ ਲਾਇਬ੍ਰੇਰੀਜ਼ ਦੇ ਕਾਰਜਾਂ, ਮੀਟਿੰਗਾਂ ਅਤੇ ਵਿਸ਼ੇਸ਼ ਸਮਾਗਮਾਂ ਲਈ ਆਪਣਾ ਸਮਾਂ ਦਿੰਦੀ ਹੈ। ਭਾਈਚਾਰੇ ਦੀ ਬਹੁਤ ਹੀ ਸਤਿਕਾਰ ਸ਼ਖਸੀਅਤ ਸ਼ਸ਼ੀ ਆਸਾਨੰਦ ਦਾ ਪਿਛਲੇ ਮਹੀਨੇ ਦੇਹਾਂਤ ਹੋ ਗਿਆ ਸੀ, ਜਿਨ੍ਹਾਂ ਦੀ ਜ਼ਿੰਦਗੀ ਨੂੰ ਯਾਦ ਕਰਨ ਲਈ ਇੱਕ ਆਨਲਾਈਨ ਸ਼ਰਧਾਂਜਲੀ ਸਮਾਰੋਹ ਰੱਖਿਆ ਗਿਆ ਜਿਸ ਵਿੱਚ ਹਰ ਭਾਈਚਾਰੇ ਦੇ ਲੋਕਾਂ ਨੇ ਆਸਾਨੰਦ ਦੀ ਕਮਿਊਨਿਟੀ ਵਿੱਚ ਪਾਈ ਦੇਣ ਨੂੰ ਯਾਦ ਕੀਤਾ ਅਤੇ ਉਹਨਾਂ ਦੇ ਇਸ ਤਰ੍ਹਾਂ ਅਚਾਨਕ ਸਦੀਵੀ ਵਿਛੋੜੇ ਨੂੰ ਔਰਤ ਜਗਤ ਲਈ ਇੱਕ ਵੱਡਾ ਘਾਟਾ ਦੱਸਿਆ। She was a blessing and I am so incredibly grateful
that she was my mother and is my role model and will remain my guiding light always. शशि की ये ड्रीम थी कि वो कल्चरली सर्विस वो सब विमेन को देंगी, तो वो अभी इधर ऑर्गेनाइजेशन में 33 लैंग्वेजेस है और सब विमेन इधर आ सकती है और कल्चरली सेंसिटिव सर्विसेज मिलती है. उसकी सबसे खास बात ये है कि उसका काइंडनेस, जिस तरह से वो प्यार और काइंडनेस के साथ सबके साथ बर्ताव करती थी, और जिसका वो था कि जब भी वो किसी से भी बात करती वो जम जाता था, कोई नहीं उसको भूल नहीं सकते थे. Shashi is a person that I will never forget. She was my mentor from the beginning, and I've worked along with her through thick and thin. We've had a lot of situations happen in the last 30 years, and we've weathered it. When we arrived to Canada in the early 1970s, my mom had experience working at the American Embassy in Kampala, Uganda, where both she, I and my brother, all three of us were born. She brought her skills from the embassy and secretarial training here to Canada and began her work with the immigrant community at Oasis. She began in administrative and clerical work and built her career moving through to social work and ultimately the executive director of Vancouver and Lower Mainland Multicultural Services Society. Time ਜਿਹੜੇ ਪੁਲਿਸ, ਜੱਜਸ, ਕਰਾਊਨ, ਮਿਨਿਸਟਰੀ ਵਾਲੇ, ਸੋਸ਼ਲ ਸਰਵਿਸਿਜ਼ ਸੈਕਟਰ ਵਾਲੇ, ਉਹ ਅਸਲ 'ਚ ਸਾਡੀਆਂ ਔਰਤਾਂ ਦੇ ਇਸ਼ੂਜ਼ ਨਹੀਂ ਸਮਝਦੇ ਸੀ ਤੇ ਸਾਡੀਆਂ ਜਿਹੜੀਆਂ ਔਰਤਾਂ ਸੀਗੀਆਂ, ਸਾਡੀਆਂ ਔਰਤਾਂ ਨੂੰ ਉਹ ਜਿਹੜੀਆਂ ਸਰਵਿਸਿਜ਼ ਸੀ ਉਹ ਲੈਣ ਲਈ ਪ੍ਰੋਬਲਮਸ ਆ ਰਹੀਆਂ ਸੀ. ਸੋ ਸ਼ਸ਼ੀ ਹੁਣਾਂ ਦੇ ਉਸ ਲੈਵਲ ਤੇ ਵੀ ਕੰਮ ਕਰਦੇ ਸੀ. The number of women that have come here has been amazing. We are almost completing 25 years, and we were looking at our statistics. 41,000 women have been supported through this process. ਜਿਹੜੇ ਇਸ਼ੂ ਸੀਗੇ, ਜਦੋਂ ਤੱਕ ਔਰਤਾਂ ਦੀ ਬਰਾਬਰਤਾ ਦੀ ਗੱਲ ਚੱਲਦੀ ਸੀ ਜਾਂ ਔਰਤਾਂ ਤੇ ਹਿੰਸਾ ਦੀ ਗੱਲ ਚੱਲਦੀ ਸੀ, ਤੇ ਜਿਹੜੀਆਂ ਔਰਤਾਂ ਉਸ ਟਾਈਮ ਇਸ ਮੁੱਦੇ ਤੇ ਕੰਮ ਕਰਦੀਆਂ ਸੀਗੀਆਂ, ਅਸਲ ਦੇ ਵਿੱਚ ਉਹਨਾਂ ਨੂੰ ਬਹੁਤ ਵਧੀਆ ਰਿਸਪੈਕਟ ਨਹੀਂ ਮਿਲਦੀ ਸੀ. ਅਸਲ ਦੇ ਵਿੱਚ ਕਈ ਵਾਰੀ ਉਹਨਾਂ ਨੂੰ ਥ੍ਰੈਟਸ ਵੀ ਮਿਲਦੀਆਂ ਸੀ. ਔਰ ਸ਼ਸ਼ੀ ਉਸ ਟਾਈਮ ਦੇ ਇੱਕ ਔਰਤ ਆ ਜਿਨ੍ਹਾਂ ਨੇ ਬੜੇ ਸਟੈਡੀ ਔਰ ਬੜੇ ਸੁਸ਼ੀਲ ਢੰਗ ਦੇ ਨਾਲ ਜਿੱਦਾਂ ਕਮਿਊਨਿਟੀ ਦੇ ਵਿੱਚ ਵੀ ਹੌਲੀ ਹੌਲੀ ਕੰਮ ਕੀਤਾ. ਕੈਨੇਡੀਅਨ ਸਰਕਾਰ ਦੀ ਯਾਤਰਾ ਸੰਬੰਧੀ ਨਿਯਮਾਂ ਕਰਕੇ ਵਪਾਰਕ ਯਾਤਰਾ ਦੇ ਕਾਰੋਬਾਰ ਸਮੇਤ ਵੈਨਕੂਵਰ ਦੇ ਟੂਰਿਜ਼ਮ ਖੇਤਰ ਦਾ ਬਹੁਤ ਨੁਕਸਾਨ ਹੋ ਰਿਹਾ ਹੈ. ਇਸ ਲਈ ਜ਼ਰੂਰੀ ਹੈ ਕਿ ਕੈਨੇਡੀਅਨ ਸਰਕਾਰ ਹੋਰ ਦੇਸ਼ਾਂ ਦੇ ਹਮਕਦਮ ਰਹਿੰਦਿਆਂ ਨਿਯਮ ਬਣਾਏ. ਇਸ ਦੌਰਾਨ BC ਦੇ ਟੂਰਿਜ਼ਮ ਦੇ ਨੁਮਾਇੰਦਿਆਂ ਦੇ ਅੱਜ ਕੈਨੇਡਾ ਦੀ ਫੈਡਰਲ ਸਰਕਾਰ ਤੋਂ ਕੈਨੇਡਾ ਆਉਣ ਵਾਲੇ ਯਾਤਰੀਆਂ ਨੂੰ PCR ਟੈਸਟ ਦੀ ਸ਼ਰਤ ਤੋਂ ਛੋਟ ਦੇਣ ਦੀ ਮੰਗ ਕੀਤੀ ਹੈ. For our economy and our city to thrive, we want to welcome the world again. The reopening of the land border was a great first step and one very welcome. But the government needs to follow through now and remove the unnecessary, cumbersome additional step of the PCR tests that impedes business and tourism travel so that families can reconnect and the economy can recover. And there needs to be a consistent approach across the world about this, because we were going into a long weekend here. There is the Remembrance Day statutory holiday, and some people are taking advantage of the shorter week, the work week, to travel. And it's a perfect time to bring this up, where we are going to see people who are deciding not to come to Canada because of the decision around the PCR testing. Travelers from the United States bring in nearly double what a domestic traveler spends in our destination. And other international visitors spend nearly 3 times as much as a domestic traveler. Flights ਦੀ ਕਮੀ ਕਰਕੇ ਸੀਟਾਂ ਦੀ ਪ੍ਰੋਬਲਮ ਵੀ ਆ ਰਹੀ ਹੈ. ਸੀਟਸ ਨਹੀਂ ਮਿਲਦੀਆਂ ਕਿਉਂਕਿ ਓਨਲੀ 7 ਫਲਾਈਟਸ 에ਅਰ ਕੈਨੇਡਾ ਦੀਆਂ 3 에ਅਰ ਇੰਡੀਆ ਦੀਆਂ. ਸੋ ਹਫਤੇ ਦੀਆਂ ਸਿਰਫ 10 ਫਲਾਈਟਾਂ ਨੇ, ਕਿੱਥੇ ਤਾਂ ਰੋਜ਼ ਦੀਆਂ 10 ਫਲਾਈਟਾਂ ਹੁੰਦੀਆਂ ਸੀ ਇੰਡੀਆ ਨੂੰ. ਸੋ ਵੀ ਆਰ ਫੇਸਿੰਗ ਮੈਨੀ ਹਰਡਲਸ ਐਂਡ ਦਿਸ ਔਨ ਟੌਪ ਆਫ ਦਿਸ PCR ਟੈਸਟ. ਔਰ ਉਹ ਵੀ PCR ਟੈਸਟ ਉਹਨਾਂ ਵਾਸਤੇ ਜਿਹੜੇ ਆਲਰੇਡੀ ਵੈਕਸੀਨੇਟਡ ਨੇ, ਡਬਲ ਵੈਕਸੀਨੇਟਡ. ਮੇਰਾ ਖਿਆਲ ਆ ਇਹ ਜ਼ਰੂਰਤ ਨਹੀਂ ਹੈ, ਹੁਣ ਖਤਮ ਹੋ ਜਾਣੀ ਚਾਹੀਦੀ ਹੈ. The issue that we have with the PCR test, again, is costly and it's cumbersome and it is confusing because there are many tests out there. Any step that can be taken to remove barriers would be welcomed by travel and tourism sectors and by the business community at large. Many small businesses may not survive the winter.
and it really doesn't have to be this way. As long as fully vaccinated foreign visitors continue to face unnecessary restrictions, this will continue to be the case. This is an urgent decision that needs to be made by the federal government. People may make a decision to come to Vancouver, for example, or other parts of BC eventually, but that decision could be now 2025, 2026. ਕੋਰੋਨਾ ਵਾਇਰਸ ਦਾ ਇਨਫੈਕਸ਼ਨ ਇੱਕ ਵਾਰ ਫਿਰ ਗੰਭੀਰ ਰੂਪ ਧਾਰਨ ਕਰਦਾ ਨਜ਼ਰ ਆ ਰਿਹਾ ਹੈ। ਫਰਾਂਸ ਕੋਰੋਨਾ ਮਹਾਮਾਰੀ ਦੀ 5ਵੀਂ ਲਹਿਰ ਦੇ ਮੂੰਹ ਤੇ ਪਹੁੰਚ ਗਿਆ ਹੈ। ਮਾਹਰਾਂ ਦਾ ਮੰਨਣਾ ਹੈ ਕਿ ਫਰਾਂਸ ਵਿੱਚ ਮਹਾਮਾਰੀ ਦੀ ਇਹ 5ਵੀਂ ਲਹਿਰ ਪਹਿਲਾਂ ਨਾਲੋਂ ਜ਼ਿਆਦਾ ਖਤਰਨਾਕ ਸਾਬਤ ਹੋ ਸਕਦੀ ਹੈ। ਹਾਲਾਂਕਿ ਫਰਾਂਸ ਦੇ ਸਿਹਤ ਮੰਤਰੀ ਓਲੀਵੀਅਰ ਵੇਰਨ ਦਾ ਕਹਿਣਾ ਹੈ ਕਿ ਇਹ ਲਹਿਰ ਪਹਿਲਾਂ ਹੀ ਖਤਰਨਾਕ ਲੱਗ ਰਹੀ ਹੈ, ਪਰ ਅਸੀਂ ਕੋਵਿਡ-19 ਦੇ ਪ੍ਰੋਟੋਕੋਲ ਦੀ ਪਾਲਣਾ ਕਰਕੇ ਇਸ ਦਾ ਸਾਹਮਣਾ ਕਰ ਸਕਦੇ ਹਾਂ। ਫਰਾਂਸ ਦੇ ਸਿਹਤ ਮੰਤਰੀ ਨੇ ਸਥਾਨਕ ਮੀਡੀਆ ਨੂੰ ਇਹ ਵੀ ਦੱਸਿਆ ਕਿ ਦੇਸ਼ 'ਚ ਕੋਰੋਨਾ ਮਹਾਮਾਰੀ ਦਾ ਕਹਿਰ ਅਜੇ ਖਤਮ ਨਹੀਂ ਹੋਇਆ, ਇਸ ਲਈ ਲੋਕਾਂ ਨੂੰ ਬਹੁਤ ਸੁਚੇਤ ਰਹਿਣ ਦੀ ਲੋੜ ਹੈ। ਅਸੀਂ ਇਸ ਸਮੇਂ ਬਹੁਤ ਹੀ ਨਾਜ਼ੁਕ ਮੋੜ ਤੇ ਖੜੇ ਹਾਂ। ਦੇਸ਼ 'ਚ ਕੋਰੋਨਾ ਮਹਾਮਾਰੀ ਦੀ 5ਵੀਂ ਲਹਿਰ ਦੇ ਸ਼ੁਰੂ ਹੋਣ ਵਰਗੇ ਹਾਲਾਤ ਬਣਦੇ ਨਜ਼ਰ ਆ ਰਹੇ ਨੇ। ਸਾਡੇ ਗੁਆਂਢੀ ਦੇਸ਼ਾਂ ਵਿੱਚ ਕੋਰੋਨਾ ਮਹਾਮਾਰੀ ਦੀ ਇੱਕ ਨਵੀਂ ਲਹਿਰ ਆ ਗਈ ਹੈ। ਉਹਨਾਂ ਇਹ ਵੀ ਕਿਹਾ ਕਿ ਮੁਸੀਬਤ ਵਾਲੀ ਗੱਲ ਇਹ ਹੈ ਕਿ ਉਪਲਬਧ ਅੰਕੜਿਆਂ ਮੁਤਾਬਿਕ ਇਹ ਲਹਿਰ ਪਹਿਲਾਂ ਨਾਲੋਂ ਜ਼ਿਆਦਾ ਖਤਰਨਾਕ ਲੱਗ ਰਹੀ ਹੈ, ਇਸ ਲਈ ਥੋੜੀ ਜਿਹੀ ਲਾਪਰਵਾਹੀ ਬਹੁਤ ਮੁਸੀਬਤ ਪੈਦਾ ਕਰ ਸਕਦੀ ਹੈ। ਅਸੀਂ ਲੋਕਾਂ ਨੂੰ ਕੋਰੋਨਾ ਨਿਯਮਾਂ ਦੀ ਪਾਲਣਾ ਕਰਨ ਦੀ ਵੀ ਅਪੀਲ ਕਰ ਰਹੇ ਹਾਂ। ਕੋਵਿਡ-19 ਮਾਮਲਿਆਂ ਵਿੱਚ ਵਾਧਾ ਹੋਣ ਤੋਂ ਬਾਅਦ ਓਨਟਾਰੀਓ ਵੱਲੋਂ ਰੀਓਪਨਿੰਗ ਪਲਾਨ ਲਈ ਅਗਲਾ ਕਦਮ ਚੁੱਕਣ ਉੱਤੇ ਹਾਲ ਦੀ ਘੜੀ ਰੋਕ ਲਾ ਦਿੱਤੀ ਗਈ ਹੈ। 15 ਨਵੰਬਰ ਨੂੰ ਹੋਰਨਾਂ ਹਾਈ ਰਿਸਕ ਸੈਟਿੰਗਸ ਜਿੱਥੇ ਵੈਕਸੀਨੇਸ਼ਨ ਦੇ ਸਬੂਤ ਦੀ ਲੋੜ ਪੈਂਦੀ ਹੈ, ਉਸ ਤੋਂ ਬਾਅਦ ਪਾਬੰਦੀਆਂ ਹਟਾਉਣ ਦੀ ਤਿਆਰੀ ਕੀਤੀ ਜਾ ਰਹੀ ਸੀ। ਹੁਣ ਇਸ ਕਦਮ ਨੂੰ 28 ਦਿਨਾਂ ਲਈ ਟਾਲ ਦਿੱਤਾ ਗਿਆ। Good afternoon, everyone. Bon après-midi à tous. Today there are 454 new cases of COVID-19 in Ontario. There are 243 people in hospital and 136 in our intensive care units due to COVID-related critical illness. And I am sorry to say that about another 9 deaths have been reported. A total of 33,364 tests were processed yesterday with a positivity rate of 1.8%. As far back as July, I spoke about an anticipated rise in cases as we move towards the fall and winter. We are now seeing this occur in some parts of Ontario. As the temperature begins to drop and more people move indoors, we can expect to see cases fluctuate or continue to increase over the coming months. While this is not cause for alarm, it will require continued vigilance from each of us, and we must stay cautious and disciplined in the face of this virus. Provided we follow public health measures and increase our vaccination rates, we can continue to manage transmission of the virus at a local level and minimize the impact on our hospitals and intensive care units. And because Ontario is seeing an increase in some of its key indicators, including the effective reproductive number, the percent of tests that are positive, and our weekly case rates, and out of an abundance of caution, we are pausing the next step of the plan to reopen Ontario and manage COVID-19 for the long term. This means that the planned lifting of capacity limits in remaining settings where proof of vaccination is required will not be moving ahead on November 15th. We will remain vigilant and continue to monitor trends, and we will evaluate in 28 days if it is safe to move forward. We have taken a cautious approach to reopening the province, and the plan was always designed to be guided by the ongoing assessment and monitoring of key public health and healthcare indicators to ensure that public health and workplace safety measures are lifted safely. ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਤੇ ਉਹਨਾਂ ਦੇ ਮੰਤਰੀਆਂ ਵੱਲੋਂ ਬੁੱਧਵਾਰ ਨੂੰ ਕਿਹਾ ਗਿਆ ਕਿ ਹਾਲਟਨ ਤੋਂ ਯੋਕ ਰੀਜਨ ਤੱਕ ਬਣਾਏ ਜਾ ਸਕਣ ਵਾਲੇ ਹਾਈਵੇ ਉੱਤੇ ਕੋਈ ਟੋਲ ਨਹੀਂ ਵਸੂਲਿਆ ਜਾਵੇਗਾ, ਪਰ ਇਸ ਉੱਤੇ ਕਿੰਨਾ ਖਰਚਾ ਆਵੇਗਾ ਜਾਂ ਇਹ ਕਦੋਂ ਤੱਕ ਮੁਕੰਮਲ ਹੋਵੇਗਾ, ਇਸ ਬਾਰੇ ਪ੍ਰੋਵਿੰਸ਼ੀਅਲ ਸਰਕਾਰ ਵੱਲੋਂ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਦੇਣ ਤੋਂ ਇਨਕਾਰ ਕੀਤਾ ਜਾ ਰਿਹਾ ਹੈ। ਹਾਈਵੇ 413, ਹਾਈਵੇ 401 ਤੇ ਹਾਈਵੇ 407 ਤੇ ਜੰਕਸ਼ਨਾਂ ਨਾਲ ਕਨੈਕਟ ਕਰੇਗਾ ਤੇ ਹਾਈਵੇ 410 ਦੇ ਟਰਮੀਨਲਸ ਤੱਕ ਜਾਵੇਗਾ। Because this is a government that fixes problems that others didn't care enough to fix. Right now, over 300,000 commuters in York, Peel, and in Halton regions experience gridlock every single day.
precious time wasted just sitting in traffic. It just never should be like this. Building Highway 413, a transit and highway corridor across the regions, will save commuters up to 30 minutes one way, 60 minutes two ways. That is 30 minutes not stuck in traffic, or 60 minutes going both ways, not waiting to get back home to the family. So building Highway 413 makes sense for people's lives, no question about that. But getting drivers around more quickly makes economic sense as well, because we know that not only will the new Highway 413 help get people where they're going much faster, it will also help to get goods to market faster, as Steve was mentioning earlier on. The transportation system is the absolute backbone of our export-driven economy. It's 40% of the jobs in the entire sector, and the current infrastructure that you're dealing with is totally inadequate for our mission to build a better Ontario for everyone. The construction of Highway 413 would also create 3,500 jobs and pump $350 million into the economy. This is a win for commuters, it's a win for workers, and it's a win for Ontario. My friends, our government is committing over $145 billion into infrastructure projects. That's why we also just announced plans for the Bradford Bypass, a new 4-lane freeway connecting Highway 400 in Simcoe County and Highway 404 in York Region. We're going to get communities moving again. We're going to get goods moving, and we're going to get this province moving again. Our province has come so far, and we can't afford to go back to the politics of no. Instead, our government is saying yes. Yes to building, yes to investing, and yes to growing. Let's say yes to the better and brighter future that the people of Ontario deserve. Thank you, and God bless the people of Ontario. ਗ੍ਰੀਨ ਪਾਰਟੀ ਦੇ ਆਗੂ ਇਨਾਮੀ ਪੌਲ ਦਾ ਕਹਿਣਾ ਹੈ ਕਿ ਉਹਨਾਂ ਨੇ ਬੁੱਧਵਾਰ ਨੂੰ ਰਸਮੀ ਤੌਰ ਤੇ ਗ੍ਰੀਨ ਪਾਰਟੀ ਆਫ ਕੈਨੇਡਾ ਨੂੰ ਆਪਣਾ ਅਸਤੀਫਾ ਭੇਜ ਦਿੱਤਾ ਹੈ। ਇੱਕ ਟਵੀਟ ਵਿੱਚ ਪੌਲ ਨੇ ਕਿਹਾ ਹੈ ਕਿ ਉਹ ਪਾਰਟੀ ਨਾਲ ਆਪਣੀ ਮੈਂਬਰਸ਼ਿਪ ਵੀ ਖਤਮ ਕਰਨ ਜਾ ਰਹੀ ਹੈ। ਉਹਨਾਂ ਕਿਹਾ ਹੈ ਕਿ ਕੈਨੇਡਾ ਦੇ ਲੋਕਾਂ ਦੀ ਸੇਵਾ ਕਰਨਾ ਬੜੇ ਮਾਣ ਵਾਲੀ ਗੱਲ ਸੀ ਤੇ ਹੁਣ ਉਹ ਨਵੇਂ ਢੰਗ ਨਾਲ ਅਜਿਹਾ ਕਰਦੇ ਰਹਿਣਗੇ। 27 ਸਤੰਬਰ ਨੂੰ ਵਿਵਾਦਾਂ ਵਿੱਚ ਘਿਰੀ ਇਸ ਆਗੂ ਨੇ ਇਹ ਐਲਾਨ ਕੀਤਾ ਸੀ ਕਿ ਉਹਨਾਂ ਆਪਣੀ ਇਸ ਭੂਮਿਕਾ ਤੋਂ ਪਿੱਛੇ ਹਟਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਉਹ 1 ਸਾਲ ਤੋਂ ਵੀ ਘੱਟ ਸਮੇਂ ਲਈ ਇਸ ਅਹੁਦੇ ਉੱਤੇ ਰਹੀ ਅਤੇ ਉਹਨਾਂ ਕਿਹਾ ਕਿ ਇਹ ਉਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਮਾੜਾ ਅਸਰ ਸੀ। ਸਤੰਬਰ ਵਿੱਚ ਹੋਈਆਂ ਚੋਣਾਂ ਵਿੱਚ ਪੌਲ ਤੀਜੀ ਵਾਰੀ ਆਪਣੇ ਟੋਰਾਂਟੋ ਸੈਂਟਰ ਹਲਕੇ ਤੋਂ ਜਿੱਤਣ ਵਿੱਚ ਅਸਫਲ ਰਹੀ। ਪਾਰਟੀ ਨੇ ਵੀ 2000 ਤੋਂ ਬਾਅਦ ਆਪਣੇ ਸਭ ਤੋਂ ਘੱਟ ਉਮੀਦਵਾਰ ਮੈਦਾਨ ਵਿੱਚ ਉਤਾਰੇ। ਸਾਲ 2021 ਵਿੱਚ ਪੌਲ ਦੀ ਅਗਵਾਈ ਵਿੱਚ ਸਿਰਫ 3,98,775 ਕੈਨੇਡੀਅਨਜ਼ ਨੇ ਗ੍ਰੀਨ ਪਾਰਟੀ ਨੂੰ ਵੋਟ ਪਾਈ, ਜਦਕਿ ਸਾਲ 2019 ਵਿੱਚ ਪਾਰਟੀ ਨੂੰ 11,99,631 ਵੋਟਾਂ ਹਾਸਲ ਹੋਈਆਂ ਸਨ। ਪੌਲ ਪਹਿਲੀ ਬਲੈਕ ਤੇ ਯਹੂਦੀ ਮਹਿਲਾ ਸੀ ਜਿਹੜੀ ਕੈਨੇਡਾ ਵਿੱਚ ਵੱਡੀ ਸਿਆਸੀ ਪਾਰਟੀ ਦੀ ਆਗੂ ਚੁਣੀ ਗਈ। ਮਿਸੀਸਾਗਾ ਦੇ ਸਿਨੇਮਾ ਘਰ 'ਚ ਬਿਨੂ ਢਿੱਲੋਂ ਅਤੇ ਗੁਰਨਾਮ ਭੁੱਲਰ ਦੀ ਫਿਲਮ ਫੁੱਫੜ ਜੀ ਦਾ ਪ੍ਰੀਮੀਅਰ ਸ਼ੋਅ ਕੀਤਾ ਗਿਆ। ਵੱਡੀ ਗਿਣਤੀ ਵਿੱਚ ਟੋਰਾਂਟੋ ਦੇ ਮੀਡੀਆਕਾਰ ਤੇ ਪੰਜਾਬੀ ਸਿਨੇਮਾ ਨੂੰ ਪਿਆਰ ਕਰਨ ਵਾਲਿਆਂ ਨੇ ਇਸ ਪ੍ਰੀਮੀਅਰ ਸ਼ੋਅ ਤੇ ਹਾਜ਼ਰੀ ਭਰੀ। ਇਸ ਫਿਲਮ ਵਿੱਚ ਬਿਨੂ ਢਿੱਲੋਂ ਅਤੇ ਗੁਰਨਾਮ ਭੁੱਲਰ ਦੀ ਅਦਾਕਾਰੀ ਨੇ ਖੂਬ ਰੰਗ ਬੰਨਿਆ। ਪੁਰਾਣੇ ਸਮਿਆਂ ਵਿੱਚ ਰਿਸ਼ਤਿਆਂ ਦੀ ਅਹਿਮੀਅਤ ਨੂੰ ਦਰਸਾਉਂਦੀ ਇਸ ਫਿਲਮ ਦਾ ਲੋਕਾਂ ਨੇ ਖੂਬ ਆਨੰਦ ਮਾਣਿਆ। ਫਿਲਮ ਵੇਖਣ ਤੋਂ ਬਾਅਦ ਲੋਕਾਂ ਨੇ ਕੀ ਕਿਹਾ, ਇਸ ਫਿਲਮ ਬਾਰੇ ਆਓ ਆਪਾਂ ਵੀ ਵੇਖਦੇ ਹਾਂ। ਲੱਗੀ ਜੀ ਮੂਵੀ ਬੜੀ ਵਧੀਆ ਲੱਗੀ ਜੀ, ਸਵਾਦ ਹੈ, ਬਹੁਤ ਮੈਸੇਜ ਆ, ਇੱਕ ਟੋਕਰਾ ਭਰਿਆ ਮੈਸੇਜਾਂ ਦਾ ਜੀ। ਹਾਂਜੀ, ਸੋ ਰਿਸ਼ਤਿਆਂ ਦੀ ਅਹਿਮੀਅਤ ਜਿਹੜੀ ਹੈ ਜੀ, ਸੋ ਹੌਲੀ ਹੌਲੀ ਕਹਿੰਦੇ ਘਟਦੀ ਜਾਂਦੀ ਹੈ, ਪਰ ਨਹੀਂ ਮੇਰੇ ਖਿਆਲ 'ਚ ਹੁਣ ਸਮਝ ਆਉਂਦੀ ਜਾਂਦੀ ਹੈ। ਔਰ ਮੱਛੀ ਜਿਹੜੀ ਹੈ ਉਹ ਪੱਥਰ ਚੜ੍ਹ ਕੇ ਮੁੜਨ ਲੱਗ ਪਈ ਹੈ। ਸ਼ੁਭ ਸ਼ਗਨ, ਵਧੀਆ ਫਿਲਮ। ਪਹਿਲਾਂ ਤਾਂ ਫੁੱਫੜ ਜੀ ਨੂੰ ਬਹੁਤ ਬਹੁਤ ਵਧਾਈਆਂ ਜੀ, ਬਹੁਤ ਸੋਹਣੀ ਮੂਵੀ। ਥੈਂਕ ਯੂ ਸੋ ਮਚ ਵੀਰੇ, ਥੈਂਕ ਯੂ। ਚੜ੍ਹਦੀ ਵੀਰੇ ਇਹਦੇ 'ਚ ਬਹੁਤ ਵਧੀਆ ਮੈਨੂੰ ਗੱਲ ਲੱਗੀ ਜੀ, ਜਿਹੜੇ ਪਹਿਲਾਂ ਨਾ ਜਿਹੜੇ ਹਾਲੀਵੁੱਡ ਵਾਲੀਆਂ ਮੂਵੀਆਂ 'ਚ ਉਹਦੇ 'ਚ ਉਹ ਸਰਦਾਰ ਬਣ ਕੇ ਆਉਂਦੇ ਸੀ, ਪੱਗਾਂ ਵਾਲੇ ਬਣ ਕੇ ਆਉਂਦੇ ਸੀ, ਤੇ ਮੈਂ ਆ ਪਹਿਲੀ ਮੂਵੀ ਦੇਖੀ ਆ ਜਿਹਦੇ ਵਿੱਚ ਸਾਰੇ ਤੁਸੀਂ ਪੱਗਾਂ ਵਾਲੇ ਕਿਰਦਾਰ ਆ। ਇਹਦੇ ਬਹੁਤ ਹੀ ਵਧਾਈ ਦੇ ਪਾਤਰ ਹੋ। ਥੈਂਕ ਯੂ ਸੋ ਮਚ ਮੇਰੇ ਵੀਰ, ਥੈਂਕ ਯੂ ਸੋ ਮਚ। ਐਕਚੁਅਲੀ ਪੱਗਾਂ ਖਤਮ ਹੁੰਦੀਆਂ ਜਾ ਰਹੀਆਂ ਨੇ ਹੌਲੀ ਹੌਲੀ, ਹੈ ਨਾ। ਪੱਗਾਂ ਸਾਡੇ ਵਾਸਤੇ ਪ੍ਰਾਈਡ ਹੈ, ਸਾਡੇ ਵਾਸਤੇ ਮਾਣ ਹੈ ਪੱਗ। ਤਾਂ ਐਕਚੁਅਲੀ ਸਭ ਤੋਂ ਵੱਡੀ ਗੱਲ ਹੈ, ਮੇਰੇ ਪਾਪਾ ਜੀ ਨੂੰ ਮੇਰੇ ਪਾਪਾ ਜੀ ਤੋਂ ਹੁਣ ਤਾਈਂ ਗਾਲਾਂ ਪੈਂਦੀਆਂ ਰਹੀਆਂ ਨੇ ਵੀ ਤੂੰ ਪੱਗ ਬੰਨਿਆ ਕਰ। ਤਾਂ ਉਹਨਾਂ ਦਾ ਆਸ਼ੀਰਵਾਦ ਹੈ। ਉਹ ਕਹਿੰਦੇ ਉਹ ਵੀ ਕਹਿੰਦੇ ਹੁੰਦੇ ਨੇ ਇਦਾਂ ਦੀ ਫਿਲਮ ਕਰ ਜਿਹਦੇ 'ਚ ਤੇਰੇ ਪੱਗ ਬੰਨੀ ਹੋਵੇ। ਤਾਂ ਮੇਰੇ ਪਾਪਾ ਜੀ ਉਹਨਾਂ ਦਾ ਆਸ਼ੀਰਵਾਦ, ਉਹ ਵਾਹਿਗੁਰੂ ਦਾ ਆਸ਼ੀਰਵਾਦ ਸਾਰਿਆਂ ਨੂੰ, ਔਰ ਸਭ ਤੋਂ ਵੱਡੀ ਗੱਲ ਆਡੀਅנס ਦਾ ਆਸ਼ੀਰਵਾਦ ਸਾਰਿਆਂ ਨੂੰ। ਤੁਸੀਂ ਉਹ ਜਿਹੜਾ ਉਹ ਕਰੈਕਟਰ ਹੈ, ਉਹ ਫਿਲਮ ਹੈ, ਤੁਹਾਨੂੰ ਵਧੀਆ ਲੱਗੀ, ਤੁਹਾਡਾ ਸਾਰਿਆਂ ਦਾ ਧੰਨਵਾਦ। ਹਾਂਜੀ ਰਾਜਵੀਰ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈ। ਤੁਸੀਂ ਟੋਰਾਂਟੋ ਦੇ ਇੱਥੇ ਸਾਰੇ ਮੀਡੀਆ ਦੇ ਵਿੱਚ ਜਿਹੜੀ
ਇਹਦੀ ਪ੍ਰਮੋਸ਼ਨ ਕਰ ਰਹੇ ਸੀਗੇ ਤੇ ਵਾਕਿਆ ਹੀ ਜਿਹੜੀ ਬਹੁਤ ਸੋਹਣੀ ਮੂਵੀ ਆ ਤੇ ਤੁਹਾਨੂੰ ਵੀ ਵਧਾਈ ਦੇਣੀ ਬਣਦੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਜੀ, ਥੈਂਕ ਯੂ ਵੈਰੀ ਮੱਚ। ਸੋ ਜਿਹੜੀਆਂ ਗੱਲਾਂ ਅਸੀਂ ਕਹਿ ਰਹੇ ਸੀਗੇ ਮੈਨੂੰ ਲੱਗਦਾ ਕਿ ਉਹ ਤੋਂ ਕਿਤੇ ਵੱਧ ਕੇ ਇਸ ਮੂਵੀ ਦੇ ਵਿੱਚ ਪਰੋਸੀਆਂ ਹੋਈਆਂ ਸੀਗੀਆਂ। ਇੰਨੇ ਸੋਹਣੇ ਮੈਸੇਜ, ਹਰ ਥੋੜੇ ਟਾਈਮ ਬਾਅਦ ਕਾਮੇਡੀ, ਤੇ ਫੁੱਫੜ ਕਹਿੰਦਾ ਵੀ ਨਹੀਂ ਹੁਣ ਮੈਂ ਥੋੜਾ ਜਿਹਾ ਠੀਕ ਲੱਗਦਾ ਹੈ ਨਾ। ਸੋ ਫੁੱਫੜ ਕਹਿੰਦਾ ਲੱਸੀ ਪੀਣੀ ਆ, ਮਤਲਬ ਡਾਇਲੌਗ ਕਮਾਲ ਦੇ ਸੀ, ਟਾਈਮਿੰਗ ਬੜੀ ਕਮਾਲ ਦੀ ਸੀ, ਸਟੋਰੀ ਬੜੀ ਕਮਾਲ ਦੀ, ਮਿਊਜ਼ਿਕ ਬੜਾ ਕਮਾਲ ਦਾ, ਪੰਕਜ ਬਤਰਾ ਹੋਣਾ ਦੀ ਡਾਇਰੈਕਸ਼ਨ ਬੜੀ ਕਮਾਲ ਦੀ, ਮੈਸੇਜ ਜਿਹੜੇ ਥੋੜੇ ਟਾਈਮ ਬਾਅਦ ਨਿਕਲ ਰਹੇ ਸੀ। ਐਂਡ ਤੇ ਜਾ ਕੇ ਇਹ ਲੱਗਦਾ ਸੀ ਕਿ ਹਰ ਬੰਦਾ ਕਹਿੰਦਾ ਕਿ ਯਾਰ ਇਹੋ ਜਿਹਾ ਘੈਂਟ ਫੁੱਫੜ ਹਰ ਘਰ 'ਚ ਹੋਣਾ ਚਾਹੀਦਾ ਹਨਾ। ਹਰ ਬੰਦਾ ਕਹਿੰਦਾ ਯਾਰ ਜੇ ਮੈਂ ਬਣਾ ਤਾਂ ਇਹੋ ਜਿਹਾ ਫੁੱਫੜ ਹੀ ਬਣਾ ਹਨਾ। ਸੋ ਬਹੁਤ ਕਮਾਲ ਦਾ ਮੈਸੇਜ, ਬਹੁਤ ਕਮਾਲ ਦੀ ਮੂਵੀ ਹੈ। ਤੁਸੀਂ ਵੀ ਦੇਖੀ ਆ ਹੁਣ ਮੂਵੀ, ਫਸਟ ਟਾਈਮ ਹੀ ਦੇਖੀ ਹੋਣੀ ਆ? ਹਾਂਜੀ, ਫਸਟ ਟਾਈਮ। ਕਿਵੇਂ ਲੱਗੀ? ਬਹੁਤ ਵਧੀਆ ਜੀ ਫਿਲਮ। ਸਾਰਿਆਂ ਨੂੰ ਰਿਕੁਐਸਟ ਹੈ ਤੁਸੀਂ ਸਾਰੇ ਜਾ ਕੇ ਵੇਖੋ, ਥੀਏਟਰ 'ਚ ਜਾ ਕੇ ਵੇਖੋ। ਬਹੁਤ ਨਵਾਂ ਯੂਥ ਆ ਉਹਨਾਂ ਨੂੰ ਕੀ ਮੈਸੇਜ ਦਿਓਗੇ ਵੀ ਉਹਨਾਂ ਨੂੰ ਤੁਸੀਂ ਕਿੱਦਾਂ ਪ੍ਰੇਰਿਤ ਕਰੋਗੇ ਕਿ ਉਹ ਆ ਕੇ ਦੇਖਣ? ਹੁਣ ਜੀ ਸਾਰਿਆਂ ਨੂੰ ਵੈਕਸੀਨੇਸ਼ਨ ਲੱਗ ਗਈ ਹੈ ਤੇ ਹੁਣ ਥੀਏਟਰਸ ਖੁੱਲ ਗਏ, ਸੋ ਵੀ ਸ਼ੁਡ ਆਲ ਕਮ ਐਂਡ ਇਨਕਰੇਜ ਸਾਡੀ ਪੰਜਾਬੀ ਇੰਡਸਟਰੀ ਨੂੰ। ਇਦਾਂ ਹੀ ਇਨਕਰੇਜਮੈਂਟ ਮਿਲਦੀ ਰਹੇ, ਇਦਾਂ ਹੀ ਫਿਲਮਾਂ ਤੁਸੀਂ ਆ ਕੇ ਵੇਖਦੇ ਰਹੋ। ਸੋ ਸਾਨੂੰ ਵੀ ਇਹੋ ਜੀ ਫਿਰ ਇਨਕਰੇਜਮੈਂਟ ਮਿਲਦੀ ਆ, ਅਸੀਂ ਹੋਰ ਵੀ ਆ ਕੇ ਵੱਧ ਚੜ ਕੇ ਫਿਰ ਫਿਲਮਾਂ ਲੈ ਕੇ ਆਈਏ। ਫਿਲਹਾਲ ਵਰਲਡ ਪੰਜਾਬੀ ਨਿਊਜ਼ ਦੇ ਵਿੱਚ ਇੰਨਾ ਹੀ। ਹੋਰ ਤਾਜ਼ਾ ਖਬਰਾਂ ਲਈ ਤੁਸੀਂ ਵੇਖਦੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ। ਮੈਨੂੰ ਦਿਓ ਆਗਿਆ, ਧੰਨਵਾਦ।